बहुत सारिया पार्टियां कहिंदियां भी पंजाब दे विच खसखस की खेती होनी चाहिए आ, तुसीं की सोचते हो बारे होनी चाहिए आ? चार पैसे जिमीदार बट लग हो जाए तो जिमीदार पैसे बट ले, तो बड़ी वधिया गल है। ਭੁੱਕੀ ਹੋਵੇ ਤਾਂ ਬੰਦਾ ਕੰਮ ਧੰਦਾ ਕਰੇ, ਜੇ ਹੁਣ ਗੋਲੀ ਖਾਂਦਾ ਕੋਈ, ਹੁਣ ਦੌਰਾ ਪੈ ਗਿਆ, ਦੌਰੇ ਪੈ ਪਈ ਮਰੀਜ਼ ਨੇ ਗੋਲੀਆਂ ਖਾ ਖਾ ਕੇ, ਜੇ ਹੁਣ ਉਹ ਖੇਤੀ ਹੋਵੇ ਤਾਂ ਬੰਦੇ ਹਰੇਕ ਨੂੰ ਫਾਇਦਾ ਹੋਵੇ। ਦੁਆਰੀ ਨਹੀਂ ਜੀ ਕਿਸੇ ਦੀ, ਸਭ ਹੱਲ ਗਏ ਜੀ। ਸੌਹਾਂ ਖਾ ਖਾ ਗਏ, ਲੁੱਟ ਕੇ ਦੇ ਹੱਥਰਾ ਕੇ ਕੈਪਟਨ ਸਾਹਿਬ ਬਦਲ ਗਏ, ਅਤੇ ਉਹ ਰੋਹ ਕੋੜਾ ਜੀ, ਜਿਹਨਾਂ ਨੇ ਰਾਜ ਵੀ ਕਰ ਲਿਆ, ਪੰਜ ਸਾਲ ਬੈਠੇ ਵੀ ਰਹੇ ਜਮਾਂ, ਕੋਈ ਨਹੀਂ ਬੋਲਿਆ ਜੀ। ਕਈ ਵਾਰ ਵੋਟ ਪਾਈ ਹੋਣੀ ਪੰਜਾਬ ਦਾ ਕੀ ਬਣਦਾ, ਉਹਨੇ ਨਹੀਂ ਛੱਡਦੇ, ਕੋਈ ਬਣ ਜੇ ਉਹਨੇ ਤਾਂ ਲਾਉਣੀ ਲਾਉਣੀ ਅੱਗੇ, ਕੋਈ ਬੰਦਾ ਹੀ ਹੋਵੇ ਭੇਡ ਤੋਂ ਉਹਨੇ ਛੱਡ, ਕੋਈ ਨਹੀਂ ਛੱਡਦਾ। ਤੇ ਆ ਹੁਣ ਹੀ ਆਉਂਦੇ ਨੇ ਜਿਹੜੇ 10-15 ਦਿਨ ਹੁੰਦੇ ਨੇ, ਜਿਹੜਾ ਕੰਮ ਕਹੋਗੇ ਨਾ ਉਹ ਕੰਮ ਕਰਨ ਉੱਤੇ ਰਾਜੀ ਰਹਿਣਗੇ। ਵੀ ਕਰ ਦਿਆਂਗੇ ਅਸੀਂ, ਹਾਂ ਵੀ ਅਸੀਂ ਕਰ ਦਾਂਗੇ, ਅਸੀਂ ਆਏ ਹਾਂ ਤੁਹਾਡੇ ਨਾਲ, ਤੁਸੀਂ ਮੂੰਹੋਂ ਕੱਢੋ ਅਸੀਂ ਕਰ ਦਾਂਗੇ, ਤੇ ਬਾਅਦ 'ਚ ਸਾਲਾ ਕੋਈ ਆਪਣੇ ਛਿਆਣ ਦਾ ਵੀ ਨਹੀਂ ਗਾ। जेडे मतलब कि आम पार्टी ने पहला वोटा पाइया सी, आम पार्टी वाला बंदा सी जरा वोटा लैके कोई काम नहीं उन्हें इतना तो चाके फुट के फिर कांग्रेस से दाखिल हो गया। हाँ कांग्रेस है जी, पर लोग बदल के आते हैं, हाँ तो हिंटर से बोलते लागू बदल ही चाहते हैं। आ बड़ी कमाल की गल हों, कहते जी है तो पक्के कांग्रेसी हाँ पर लोग बदल चाहते हैं, फिर तुम पक्के कांग्रेसी क्यों हो? सत श्री अकाल, तुसी दा अनम्यूट देख रहे हो, तो मैं हाँ रवि संघ राहूर। पंजाब दे विच कुछ सीटा हॉट सीटा मनिया जा रही ने, जिमें 2017 दे विच लंबी और जलालाबाद सी, काफ़ी रोचक दे तौर ते ये दोनों सीटा देखिया जा रही सी, पर उस वेले मसला कुछ होर सी। पर हुण कुछ सीटा जिन्हां दा मैं जिक्र करना चाहूँगा, खास तौर पर पहला मानसा, क्योंकि उत्थे जदों सिद्धू मूसेवाला नूं टिकट दित्ती गई ते सीट नूं हॉट सीट मनिया गया, और दूजी सीट आउंदी है फिर धूरी दी, क्योंकि उत्थों भगवंत मान होरां नूं उत्थों उम्मीदवार ऐलान दिता गया, और पंजाब दे विच आम आदमी पार्टी का सीएम चेहरा। और तीजी जे सीट की गल करिए तो वह मौड़, मौड़ दे विच लखा सिधाणा उम्मीदवार ने संयुक्त समाज मोर्चे दे वल्लों, आम आदमी पार्टी दे वल्लों सुखवीर मैसर खाना, और अकाली दल दे वल्लों जिन्हां नूं आवाज़े पंजाब कहा जाता जगमीत सिंह बराड़, कई हलकों तो होंदे हुए मौड़ दे विच पहुंचे ने। एक मुकाबला जानी तकोणा मुकाबला कांग्रेस का भी चंगा आधार मौड़ दे विच मन्या जा रहा है, तो लोग इत्थों दे की सोचते हैं, लोग की चाहते ने, कौन उम्मीदवार होवे? लखा सिधाणा नूं समाज सेवी दे तौर पर जाणिया जांदा है, लखा सिधाणा लगातार पंजाबी दे लई गल करदे ने। आम आदमी पार्टी कहिंदी है कि पंजाब दियां सियासी फिजा चेंज करनी है, सियासत चेंज करनी है, माहौल ठीक करना है। इस तरह के नाल कांग्रेस कहिंदी असी रिपीट करांगे, तो अकाली दल कहिंदा है कि असी इस बार आके पंजाब दा माहौल कुछ वक्खरा कर देंगे। पर पंजाब दे लोग की सोचते हैं, और खास तौर पर मौड़ दे लोग की सोचते हैं? असी इस वाले मौड़ दी मंडी दे विच काफ़ी व्यस्त मंडी लग रही है, एक बार तस्वीर दिखा दिओ घुमा के कि इस मंडी दे विच काफ़ी आवाजाई है, जगह बहुत घट है, पर फिर भी नरमा लगातार आ रहा, क्योंकि नरमा पट्टी इधरला एरिया मन्या जाता है, और इत्थे लोग जिहड़े ने आपो अपने कम्मां दे विच व्यस्त ने। एक बड़ा भीड़ा जिहा एरिया, इहनूं मंडी बोलिया जाता है, लोग भी साडे नाल ने, उहनां नाल भी गलबात करांगे और समझांगे कि लोग चाहुंदे की ने। वीर जी की हाल चाल? ठीक है जी भाई, मौड़ दे रहण वाले हो? हां जी। माहौल किवें लग रहा फिर मौड़ दा? जी ठीक है जी, मौड़ माल तो ठीक है जी, ठीक ठाक जी, कोई बाड़ा नहीं हैगा जी। हाँ जी, लखा सिंघाणा जितना चाहिए जी, लखा सिंघाणा जितना चाहिए। हाँ जी, फट देने ही कहता, कहाँ तो जितना चाहिए बस जी, अपना वो काम कराओ, बंदा ठीक है जी, बंदा ठीक है। हाँ जी, अच्छा ठीक है बंदा। आ जाओ बाबा जी, आ जाओ, तुम तो गां ही लंघ चले, इतें ही खड़ा रहने दो, साइकिल कोई ना। और भाई थोड़ा की बहुत वधिया, इतने दी रहने वाले हो? लोकल मौड़ दे ही हैं जी। मौड़ दे ही हो? हाँ जी। अच्छा, इतने मनिया जाता है कि कोई भी जरा उम्मीदवार दिता जाता है बाहरों ही आता वो मौड़ दे विच? बहुत घट उम्मीदवार ने जिहड़े मौड़ दे होए, हुण इन्हां उम्मीदवारां तों की उम्मीद रखदे हो? किहड़ा ऐसा उम्मीदवार है जिहड़ा मौड़ नूं सुधार सकदा? देखो जी, जिस तरह सानूं झाड़ू दे उम्मीद आ, ठीक है जी, साडे हलके दा मैसरखाने दा रहण वाला लोकल दा बंदा, वो हो सकदा जी साडे जे एरिए च आवे तां उस सुधार कर सकदा मंडी दा। लखा सिधाणा भी समाज सेवी है, लखा सिधाणा दे कम देखे होणगे, लखा सिधाणा ਨੂੰ ਕਿਵੇਂ ਦੇਖਦੇ ਹੋ? ਜਗਮੀਤ ਸਿੰਘ ਬਰਾੜ ਬਹੁਤ ਵੱਡੇ ਲੀਡਰ ਨੇ, ਕਾਂਗਰਸ ਦੇ ਵਿੱਚ ਰਹੇ, ਅਕਾਲੀ ਦਲ ਦੇ ਵਿੱਚ ਆ ਗਏ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਨਹੀਂ ਲੱਗਦਾ ਉਹ ਵੀ ਪੰਜਾਬ ਦੀ ਗੱਲ ਕਰਦੇ ਨੇ?
ਪੰਜਾਬ ਦੀ ਤਾਂ ਗੱਲ ਕਰਦੇ ਆ ਲੇਕਿਨ ਜੀ ਜਿਹੜਾ ਲੋਕਲ ਮੰਡੀ ਦਾ ਏਰੀਆ ਦਾ ਰਹਿਣ ਵਾਲਾ ਹੋਊਗਾ ਜਾਂ ਨੇੜੇ ਤੇੜੇ ਦਾ ਰਹਿਣ ਵਾਲਾ ਸਮੱਸਿਆਵਾਂ ਵੱਧ ਪਤਾ ਹੋਣਗੀਆਂ ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਕੀ ਹਾਲ ਆ ਬਾਈ ਜੀ ਠੀਕ ਹੋ ਠੀਕ ਹੈ ਬਾਈ ਇੱਥੇ ਦੀ ਰਹਿਣ ਵਾਲੇ ਹੋ ਰੁਕੋ ਬਾਈ ਤੁਹਾਡਾ ਨਾਮ ਕਰਦੇ ਚਨਾਰਥਲ ਦੇ ਹਾਂਜੀ ਹਾਂਜੀ ਚਨਾਰਥਲ ਚਨਾਰਥਲ ਇਹ ਇੱਥੇ ਨੇੜੇ ਹੀ ਹੈ ਕਿਤੇ ਹਾਂਜੀ ਅੱਛਾ ਇਸ ਏਰੀਆ ਦੇ ਵਿੱਚ ਹੀ ਆਉਂਦਾ ਹੈ ਮੌੜ ਦੇ ਵਿੱਚ ਹਾਂਜੀ ਹਾਂਜੀ ਮੌੜ ਦੇ ਵਿੱਚ ਅੱਛਾ ਫਿਰ ਕਿਹਨੂੰ ਚੰਗਾ ਉਮੀਦਵਾਰ ਮੰਨਦੇ ਹੋ ਮੌੜ ਦੇ ਵਾਸਤੇ ਖਾਸ ਤੌਰ ਤੇ ਸੁਖਵੀਰ ਸਿੰਘ ਉਹ ਮੈਸਰਖਾਨੇ ਨੇ ਸੁਖਵੀਰ ਸਿੰਘ ਮੈਸਰਖਾਨਾ ਹਾਂਜੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਠੀਕ ਹੈ ਬਾਬਾ ਜੀ ਕੁਝ ਬਣਿਆ ਪੰਜਾਬ ਦਾ ਹੁਣ ਤੱਕ ਕਈ ਵੋਟਾਂ ਕਈ ਵਾਰ ਵੋਟ ਪਾਈ ਹੋਣੀ ਅੱਗੇ ਨੂੰ ਆ ਜਾਓ ਇਧਰ ਜਗ੍ਹਾ ਖੁੱਲ ਜੂਗੀ ਕਈ ਵਾਰ ਵੋਟ ਪਾਈ ਹੋਣੀ ਪੰਜਾਬ ਦਾ ਕੀ ਬਣਦਾ ਉਹਨੇ ਨਹੀਂ ਛੱਡਦੇ ਕੋਈ ਬਣ ਜੂ ਉਹਨੇ ਤਾਂ ਲਾਉਣੀ ਲਾਉਣੀ ਅੱਗੇ ਕੋਈ ਬੰਦਾ ਹੀ ਹੋਵੇ ਭੇਟ ਤੇ ਉਹਨੇ ਛੱਡ ਕੋਈ ਨਹੀਂ ਛੱਡਦਾ ਹਾਂ ਆ ਫਿਰਦੇ ਆ ਜਬ ਕਿਤੇ ਰਹੇ ਨੂੰ ਦੋ ਦਿਨ ਹੋ ਗਏ ਕਿਤੋਂ ਨਹੀਂ ਮਿਲ ਰਹੀ ਅੱਛਾ ਹਾਂ ਕੀ ਕਰਾਂਗੇ ਕਿਸੇ ਨੂੰ ਮੈਲੇ ਬਣਾ ਕੇ ਜਾਂ ਵੋਟਾਂ ਪਾ ਕੇ ਚੰਗੇ ਮੁੰਡੇ ਆ ਰਹੇ ਆ ਨਵੇਂ ਮੁੰਡੇ ਆ ਰਹੇ ਆ ਸਿਆਸਤ ਦੇ ਵਿੱਚ ਸੁਖਵੀਰ ਆ ਰਿਹਾ ਬੱਚਾ ਮੁੰਡਾ ਹੈ ਨੌਜਵਾਨ ਹੈ ਲੱਖਾ ਆ ਰਿਹਾ ਨੌਜਵਾਨ ਹੈ ਔਰ ਬਹੁਤ ਸਾਰੇ ਮੁੰਡੇ ਨੇ ਜਿਹੜੇ ਤੋਂ ਕੋਈ ਉਮੀਦ ਰੱਖਦੇ ਹੋ ਕਿ ਨਵੇਂ ਨੌਜਵਾਨ ਕੁਝ ਬਦਲ ਸਕਦੇ ਵੇਖਾਂ ਹੀ ਕੋਈ ਬਣਾਉਣਗੇ ਹਾਲ ਤੱਕ ਧੱਕੇ ਖਾਂਦੇ ਫਿਰਦੇ ਆ ਪਹਿਲਾਂ ਡੀਏਪੀ ਨਹੀਂ ਮਿਲੀ ਹੁਣ ਆ ਨਹੀਂ ਮਿਲਦੀ ਅੱਛਾ ਬੱਪੂ ਏਰੀਆ ਦੇ ਵਿੱਚ ਨਸ਼ੇ ਦਾ ਕੀ ਹਿਸਾਬ ਕਿਤਾਬ ਹੈ ਤੇ ਠੀਕ ਹੈ ਬੱਚਿਆ ਮੌੜ ਕੇ ਨਹੀਂ ਨਸ਼ੇ ਵਾਲਾ ਹੀ ਆਉਂਦਾ ਕਿੱਥੇ ਕਿਹੜਾ ਆਉਂਦਾ ਦੂਜਾ ਤਾਂ ਆਉਂਦਾ ਨਹੀਂ ਨਸ਼ੇ ਨੂੰ ਤਾਂ ਫੁੱਲ ਚੱਲਦੇ ਇੱਥੇ बहुत सारिया पार्टियां कहिंदियां भी पंजाब दे विच खसखस की खेती होनी चाहिए आ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ ਹੋਣੀ ਚਾਹੀਦੀ ਆ ਚਾਰ ਪੈਸੇ ਜ਼ਿੰਮੇਦਾਰ ਬਟ ਲੈ ਕੇ ਹੋ ਜਾ ਕਰ ਤਾਂ ਜ਼ਿੰਮੇਦਾਰ ਪੈਸੇ ਬਟ ਲੈ ਆ ਤਾਂ ਬੜੀ ਵਧੀਆ ਗੱਲ ਹੈ ਚੰਗੀ ਗੱਲ ਹੈ ਹਾਂ ਚਾਰ ਪੈਸੇ ਸਾਡੇ ਬੱਟੇ ਜਾਇਆ ਕਰਨ ਤੇ ਉਹ ਮੰਗ ਜਿਹੜੇ ਉਮੀਦਵਾਰ ਨੇ ਅਸੀਂ ਚਾਰ ਪੈਸੇ ਬਟ ਲੱਗਣਗੇ ਗੋਲੀਆਂ ਖਾਣ ਤੋਂ ਚੰਗੀ ਚੀਜ਼ ਹੈ ਇਹ ਕੋਈ ਕੰਮ ਤਾਂ ਕਰਾਊਗੀ ਇੱਥੇ ਆ ਕੇ ਜੁਨੀਆਂ 'ਚ ਤੜਕੇ ਦੇਖ ਲਓ ਤੁਸੀਂ ਐ ਮੂਰ ਨੂੰ ਡਿੱਗਦੇ ਖਾਖਾ ਗੋਲੀਆਂ ਵਾਦੇ ਖਾਣਾ ਦੌਰਾ ਪੈ ਜਾਂਦਾ ਬੰਦੇ ਨੂੰ ਭੁੱਕੀ ਹੋਵੇ ਤਾਂ ਬੰਦਾ ਕੰਮ ਧੰਦਾ ਕਰੇ ਜੇ ਹੁਣ ਗੋਲੀ ਖਾਂਦਾ ਕਿ ਹੁਣ ਦੌਰਾ ਪੈ ਗਿਆ ਦੌਰੇ ਪੈ ਪਈ ਮਰੀ ਨੇ ਗੋਲੀਆਂ ਖਾ ਖਾ ਕੇ ਕਿੰਨੇ ਮਾਰ ਜੇ ਹੁਣ ਉਹ ਖੇਤੀ ਹੋਵੇ ਤਾਂ ਬੰਦੇ ਨੂੰ ਹਰੇਕ ਨੂੰ ਫਾਇਦਾ ਹੋਵੇ ਦਾਰੂ ਨਾ ਵੀ ਵਧੀਆ ਚੀਜ਼ ਹੈ ਜੀ ਉਹ ਦਾਰੂ ਵੀ ਨਾ ਪੀਣ ਲੋਕ ਵਧੀਆ ਕੰਮ ਕਰਨ ਉਹਦਾ ਫੀਮ ਭੁੱਕੀ ਖਾ ਕੇ ਸਰਕਾਰਾਂ ਮੰਨਦੀਆਂ ਹੀ ਨਹੀਂ ਉਹ ਕਹਿੰਦੇ ਨਸ਼ਾ ਬਹੁਤ ਬਹੁਤ ਮੂਰੀ ਚੀਜ਼ ਆ ਆ ਕੀ ਕਹਿ ਸਕਦੇ ਫਿਰ ਨਹੀਂ ਮੰਨਦਾ ਫਿਰ ਤਾਂ ਸਾਹਿਬ ਨੇ ਕਿਹਾ ਸੀਗਾ ਜੀ ਮੈਂ ਨਸ਼ੇ ਦਾ ਸੁਧਾਰ ਕਰ ਦੂੰਗਾ ਵੀ ਨਸ਼ਾ ਜਮਾ ਬੰਦ ਕਰ ਦੂੰ ਪੰਜਾਬ ਦੇ ਵਿੱਚੋਂ ਬੰਦ ਤਾਂ ਹੋਇਆ ਨਹੀਂ ਉਹ ਤੋਂ ਦੁੱਗਣਾ ਚੱਲ ਗਿਆ ਸਮਾਂ ਉਹ ਹਾਂ ਵਾਧੂ ਮਿਲੀ ਜਾਂਦਾ ਗੋਲੀਆਂ ਗੱਟਾ ਤੜਕੇ ਆ ਕੇ ਦੇਖਿਆ ਕਰੋ ਇੱਥੇ ਮਜ਼ਦੂਰ ਆ 300 ਰੁਪਇਆ ਕਮਾਉਣ ਵਾਲਾ ਮੈਂ ਮੂਹਰ ਨੂੰ ਹੋ ਡਿੱਗਦੇ ਆ ਖਾ ਖਾ ਗੋਲੀਆਂ ਕੰਮ ਮਿਲਦਾ ਨਹੀਂ ਵਿਹਲੇ ਆ ਵਿਚਾਰੇ ਕੀ ਕਰਨ ਜਦੋਂ ਰੋਗ ਲੱਗਿਆ ਹੋਇਆ ਤਾਂ ਖਾਣਗੇ ਖਾਣਗੇ ਬਾਈ ਹੁਣ ਮੌਕਾ ਹੈ ਆਪਣੇ ਕੋਲੇ ਹੁਣ ਹੁਣ ਕੋਈ ਸੁਧਾਰ ਕਰਾਂਗੇ ਆਪਾਂ ਵੋਟਾਂ ਪਾ ਕੇ ਕਿ ਨਹੀਂ ਕਿ ਜਿਵੇਂ ਚੱਲਦਾ ਚੱਲੀ ਜਾਂਦਾ ਤਾਂ ਸਾਨੂੰ ਇੱਕ ਵਿਸ਼ਵਾਸ ਹੈ ਵੀ ਸਾਨੂੰ ਤੀਜੀ ਸਰਕਾਰ ਤਾਂ ਕਰ ਸਕਦੀ ਹੈ ਇਹ ਤਾਂ ਨਹੀਂ ਕਰਦੀ ਆਂਦਾ 40-45 ਸਾਲ ਹੋ ਗਏ ਹਾਂ ਤੀਜੀ ਸਰ ਹੋ ਸਕਦਾ ਸਾਨੂੰ ਉਮੀਦ ਹੈ ਵੀ ਕਰ ਦੂਗੀ ਸਰਕਾਰ ਵੀ ਇਹ ਤਾਂ ਕਰਦੇ ਨੇ ਤੀਜੀ ਧਿਰ ਕਿਹਨੂੰ ਮੰਨਦੇ ਹੋ ਬਹੁਤ ਸਾਰੀਆਂ ਪਾਰਟੀਆਂ ਬਣ ਗਈਆਂ ਹੁਣ ਤਾਂ ਕਿਸਾਨਾਂ ਦੀ ਪਾਰਟੀ ਵੀ ਬਣ ਗਈ ਤੁਹਾਨੂੰ ਲੱਗਦਾ ਉਹ ਵੀ ਕੋਈ ਹੱਲ ਕਰ ਸਕਦੇ ਆ ਪੰਜਾਬ ਦਾ ਕਿਉਂਕਿ ਪੰਜਾਬ ਦੇ ਕਿਸਾਨ ਨੂੰ ਆਪਣੀਆਂ ਸਮੱਸਿਆਵਾਂ ਤਾਂ ਪਤਾ ਹੀ ਹੁੰਦੀਆਂ ਸੰਤਾ ਜੀ ਤੀਜੀ ਸਰਕਾਰ ਤੇ ਵਿਸ਼ਵਾਸ ਆ ਵੀ ਝਾੜੂ ਵਾਲੇ ਕਰ ਸਕਦੇ ਆ ਹੋਰ ਤਾਂ ਕੋਈ ਨਹੀਂ ਕਰ ਸਕਦਾ ਅੱਛਾ ਕਿਸਾਨਾਂ ਦੀ ਪਾਰਟੀ ਵੀ ਕੁਝ ਨਹੀਂ ਕਰ ਸਕਦੀ ਕਿਸਾਨ ਨਾਲ ਹੀ ਹੈ ਜੀ ਝਾੜੂ ਵਾਲੇ ਦੇ ਜੋ ਝਾੜੂ ਵਾਲਿਆਂ ਦੇ ਇੰਨੇ ਝਾੜੂ ਵਾਲਿਆਂ ਨੇ ਮਦਦ ਕੀਤੀ ਆ ਦਿੱਲੀ ਦੇ ਵਿੱਚ ਇਹਨਾਂ ਦੀ ਤੇ ਇਹਨਾਂ ਦੇ ਵੀ ਹੱਕ ਬਣਦਾ ਕਰਨ ਦਾ ਇਹ ਵੀ ਕਰਨਗੇ ਯਾਨੀ ਕਿਸਾਨ ਹੁਣ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਬਹੁਤ ਵਧੀਆ ਗੱਲ ਹੈ ਜੀ ਤੀਜੀ ਸਰਕਾਰ ਸਾਨੂੰ ਕੁਛ ਨਾ ਕੁਛ ਕਰ ਸਕਦੀ ਆ ਨਹੀਂ ਇਹ ਤਾਂ ਨਹੀਂ ਕੁਛ ਕਰਦੀਆਂ ਦੋਨੇ ਇਹ ਤਾਂ ਬਸ ਪੱਤੇ ਦੇ ਪੱਤਾ ਮਾਰ ਕੇ ਭੱਜ ਜਾਂਦੇ ਆ ਠੀਕ ਹੈ ਠੀਕ ਹੈ ਬਾਈ ਜੀ ਤੁਹਾਡਾ ਕੀ ਨਾਮ ਹੈ ਗੁਰਪ੍ਰੀਤ ਸਿੰਘ ਜੀ ਇੱਥੇ ਦੀ ਰਹਿਣ ਖੜ ਜਾਓ ਗੇਅਰ ਕੱਢ ਲਓ ਕੋਲੇ ਗੇਅਰ ਕੱਢਿਆ ਜੀ ਅੱਛਾ ਹਾਂਜੀ ਹੁਣ ਤਾਂ ਗੇਅਰ ਕੱਢ ਕੇ ਚੱਲਣਾ ਪਊਗਾ ਕਿਉਂਕਿ ਬਾਕੀਆਂ ਦੇ ਗੇਅਰ ਠੀਕ ਹੈ ਜੀ ਬਾਬੂ ਜੀ ਹਾਂਜੀ ਕੱਢਿਆ ਹੋਣਾ ਹਾਂਜੀ ਅੱਛਾ ਫਿਰ ਕੀ ਸੋਚਿਆ ਹੁਣ ਵੋਟ ਤਾਂ ਪਾਉਣ ਜਾਣਾ ਕੀ ਸੋਚ ਕੇ ਵੋਟ ਪਾਉਣੀ ਹੈ ਸੋਚ ਵੋਟ ਕੇ ਪਾਉਣੀ ਵੀ ਤੀਜੀ ਪਾਰਟੀ ਹੋਣੀ ਚਾਹੀਦੀ ਜੀ ਇਹਨਾਂ ਦਾ ਸਾਰੇ ਆਮ ਆਦਮੀ ਪਾਰਟੀ ਦੇ ਸਮਰਥਕ ਖੜੇ ਹਾਂਜੀ ਹਾਂ ਆਮ ਆਦਮੀ ਪਾਰਟੀ ਦੇ ਜੀ ਤਾਂ ਬਈ ਲੱਖਾ ਵੀ ਰੱਖਾ ਵਧੀਆ ਨਹੀਂ ਲੱਗਦਾ ਬੰਦਾ ਵਧੀਆ ਨਹੀਂ ਲੱਖਾ ਬੰਦਾ ਉਹ ਵੀ ਵਧੀਆ ਜੀ ਬੰਦਾ ਪਹਿਲੀ ਵਾਰ ਆਇਆ ਚਲੋ ਵਿਚਾਰੇ ਦੇ ਹਜੇ ਕੋਈ ਪਤਾ ਲੱਗੂਗਾ ਚੱਲੇ ਤੋਂ ਉਹਦਾ ਕਿਵੇਂ ਆ ਪਹਿਲੀ ਵਾਰ ਆਇਆ ਉਹਨੂੰ ਹੁਣ ਪਹਿਲੀ ਵਾਰ ਕਿਸੇ ਨੂੰ ਨਹੀਂ ਪਤਾ ਉਹਦਾ ਜੇ ਉਹਦੇ ਏਰੀਆ ਰਾਮਪੁਰ ਏਰੀਆ ਨੂੰ ਤਾਂ ਪਤਾ ਹੋਊਗਾ ਸਾਡੇ ਮੌੜ ਏਰੀਆ ਦਾ ਪਹਿਲੀ ਵਾਰ ਆਇਆ ਉਹ ਵਿਚਾਰਾ ਤੇ ਸਾਨੂੰ ਉਹਦੇ ਸਮੱਸਿਆ ਨਾਲ ਅਸੀਂ ਮਾੜਾ ਕਹਿ ਸਕਦੇ ਨਾ ਉਹਨੂੰ ਚੰਗਾ ਕਹਿ ਸਕਦੇ ਤੁਸੀਂ ਅਸੀਂ ਦੇਖੀ ਨਹੀਂ ਕੁਝ ਉਹਦਾ ਕਿ ਝਾੜੂ ਆ ਦੇ ਬਾਰੇ ਮੌੜ ਬਾਰੇ ਸੋਚ ਕੇ ਦੱਸਿਓ ਜੋ ਵੀ ਕਹਿਣਾ ਮੌੜ ਹੈ ਝਾੜੂਆਂ ਦਾ ਸਰਵਾ ਹਾਂਜੀ ਝਾੜੂਆਂ ਦਾ ਝਾੜੂ ਆਊਗਾ ਹਾਂ ਇਹਨਾਂ ਨੂੰ ਪਹਿਲਾਂ 75 ਸਾਲ ਹੋ ਗਏ ਲੁੱਟ ਤੇ ਦੋਨੇ ਪਾਰਟੀਆਂ ਰਲ ਮਿਲ ਕੇ ਰਾਜ ਕਰਦੇ ਨੇ ਹਰ ਇੱਕ ਦੇ ਮੂੰਹ 'ਚ ਇਹੀ ਸੁਣਦੇ ਆ ਵੀ ਇਹ ਰਲ ਮਿਲ ਕੇ ਰਾਜ ਕਰਦੇ ਨੇ ਹੁਣ ਤੀਜੀ ਸਰਕਾਰ ਅਸੀਂ ਲਿਆਵਾਂਗੇ ਝਾੜੂ ਤੀਜੀ ਤੇਰਾ ਹੁਣੀ ਲਾ ਦਿੰਦੇ ਝਾੜੂ ਵਾਲੇ ਹਾਂਜੀ ਝਾੜੂ ਵਾਲੇ ਕੀ ਸੁਧਾਰ ਕਰਨਗੇ ਬਾਈ ਕੁਝ ਤਾਂ ਸੋਚਿਆ ਹੋਣਾ ਕਿਹੜੀਆਂ ਸਮੱਸਿਆਵਾਂ ਸੋਚਦੇ ਹੋ ਦਿਮਾਗ ਦੇ ਵਿੱਚ ਵੀ ਆਹ ਸਮੱਸਿਆਵਾਂ ਵੱਡੀਆਂ ਇਹਨਾਂ ਨੂੰ ਹੱਲ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਤਾਂ ਨਸ਼ਿਆਂ ਬਾਰੇ ਹੈ ਜੇ ਨਸ਼ੇ ਬੰਦ ਕਰਨ ਫਿਰ ਠੀਕ ਹੈ ਇਹ
मजदूर नूं पूरी मजदूरी नहीं मिल रही, सब तो वड्डी गल है। जे तीजी धर आ गई ये, हां भाई आ जा आ जा, लंगा ला लंघ जाण दे यार, लंघ जा, इधर नूं आ जाओ भाई जी, आपां इधर नूं कर देंगे। अच्छा भाई जी, की हाल चाल है? ठीक हो? ठीक है जी, ठीक है सर। तुहाडा की नाम है भरा? गुरविंदर सिंह जी। गुरविंदर सिंह इत्थों दी रहण वाले? हां जी, इत्थे मोड़ दी। की कहोगे? आ जाओ भाई इधर नूं आ जाओ, खुली थां ते आ जाओ। मैं तां सब तों पहलां तां तुहाडे चैनल दा धन्नवाद करदा जी। दूसरा मैं कहना चाहुंदा, तुहाडे माध्यम दे राहीं पंजाब दे, पूरे पंजाब दी गल करदा, मोड़ दी वी गल करांगे आपां। तां पंजाब दे जिहड़े वोटर ने उहनां नूं मैं वी अपने 70 सालां बाद अपने कोल मौका आया, पहला आपां सरकारां चुणदे हां, फिर वो सरकारां चुनिया हुई अपने छित्र मार दियां ने, तो इस करके आपां नूं हुण सोच समझ के वोट पाउणी चाहीदी है, ना दारू पिछे ना पैसे पिछे। तो राजनीति साफ सुथरी होवे तां तां आपां नूं धरने लाउण दी कोई लोड़ ना पवे। तो मैं मौड़ की गल करदा, मौड़ साडा वड्डा भरा लखा सधाणा, असीं उहदी सपोर्ट करदे हां, पूरी करांगे भी, तो उस नूं इमानदार बंदे नूं लैके आवांगे आपां, सरकार बना उहदी मतलब जित प्राप्त करांगे। भाई अगे अंकल होरां नूं भी पुछया सी, मौड़ बचा होया नशा नुशा तो, जिवें बहुत सारे एरिए कह दिंदे आ कि साडे तां भाई तुसीं दसो किहड़ी गली चों चाहिए, उस गली चों लिया दिंदे? नहीं, उही हालात ने मौड़ दे विच, मौड़ दे विच जिन्ने भी मैडिकल ने, होर भी है, मैडिकल नशा भी है, चिट्टा भी है, सारे पिंडां दे विच मौड़ दे विच आम है। हाँ जी, बदलू भाई कोई रोकू इहनूं कि रुकना चाहिए नहीं रुकना चाहिए? रुकना तो जी देखो, लोगों के हाथ हैगा, लोगों के एक रो लोकतंत्र राज हैगा, लोगों के जो खाते हैं वो हो सकता है कह दें भी साढ़े तो खिलाफ ही बोली जाते हैं, असं नहीं वोट पाते, हो सकता है वीरे, पर उन्होंने जोड़े खाते हैं उन्होंने माँ प्यो ना उन्होंने परिवार को पुछ के देखो ना जी की हालात ने जी। हाँ जी जी, तुम की कहना चाहोगे? काफ़ी बार वोट पाई होनी नहीं, उस तो बहुत बारी पाली जी, अभी बदलिया हूँ तक कुछ कि नहीं बदलिया की है जी, जी जी मतलब कि आम पार्टी ने पहला वोटा पाइया सी, आम पार्टी वाला बंदा सी जिहड़ा वोटा लैके कोई काम नहीं उन्हें इतने किया, तो चाके फुट के फिर कांग्रेस से दाखिल हो गया। इन्हां कोई नहीं, सब कुर्सियां भुखे ने सारे जिन्हें भी है, कोई नहीं किसी बारे सोच रहा, सब अपने अपने बारे सोच रहे हैं, ऐ पब्लिक मर रही है, भुखी मर रही है, पब्लिक बारे कोई नहीं सोच रहा, ना कोई दुकानदार बारे सोच रहे हैं, व्यापारी दबके नूं कहिंदे आ मरो दोस्तों, जिन्ना जिन्ना व्यापारी आ दिखाओ जरा इधर आए, इधर आ जाओ आ दिखाओ जी, कुछ कह रहे ने। हाँ जी हाँ जी, लॉक टाइल नहीं आई जी, आ विकास देख लो कांग्रेस का, इन्ना थाई रह गया जी टोटा, इतने लॉक टाइल से मिस्त्री भज गए जी, लॉक टाइल थोड़ गई तो छड गए जी, रास्ते अद्ध बचाली काम छड गई, चढ़ाई पैंदी है जी, देखो कितनी चढ़ाई पैंदी, कोई भी ट्रैक्टर इधरों लंघदा है, काफ़ी काफ़ी टाइट या ये जगह हैगी है, इतों रोज़ ही आह हाल ही होंगे बई, रोज़ आही हाल असी तो जी चाहते हैं जी, व्यापारी दबके सहूलत मिलनी चाहिए है, व्यापारी दबके वास्ते कोई गवर्नमेंट नहीं सोच रही, जिन्ना व्यापारी दबका टैक्स भरता हरेक वर्ग है, किसान मजदूर साढ़े बारे कोई कुछ नहीं सोच रहा, अस वोटा पा दें, वोटा लगे तुरते लगते हैं, उस कोई बात नहीं सुनता, जे जाने मूहे के एडा कुत्ता बन लेंगे, कोई पुलिस वाले सू जान नहीं देंगे, को मिल नहीं देंगे है, हम तो कहते वो भी करा वो भी करा, अभी कहने सूँ कोई पार्टी नहीं चंकी लगती, जोड़ा हिंदुस्तान का सुधार नहीं कर सकता उन्होंने कोई हक नहीं इतने वोट पाँव का, सू फिर मौका आया, हाँ। 5 साल बाद मौका आंदा है, 5 साल बाद सू फिर मौका मिले, हाँ जी हूँ आप सोचना कुछ सोचना की मौके वे तो सारे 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 देते हैं, असं क्या 2000 देवे, असं 5000 देवे, सबने मुल खरीदते हैं, आम पार्टी वाले आप विकते हैं तो ही खरीदते हैं ना, आप विक जाने विकते विकते कौन है, गरीब तबका डरा लेंगे उन्होंने भी सू सब कुछ देवे, असी नौकरियां देवे, कोई नौकरी नहीं दता किसी, सब ने आपो अपना काम करके खाना, सब ने कोई किसी को कुछ नहीं दिता, साहब साहब आपकी कुर्सी के मसले वास्ते साहब करते हैं, हम 2 महीने साहब के पैरियाँ तलाउंगे गोडे रोकणगे, उस बाद कोई किसी की बात नहीं पुछता, लवाते नहीं कि बात ही नहीं पुछता, कोई कोई बात नहीं पुछता, सब कुर्सी के भुखे ना, और जो उधर कुर्सी मिल जाओ उधर हो जाता है, उधर कुर्सी मिल उधर हो जाता है, साहब का कोई मसला नहीं कहते सुनते, गल तो सही है, लोग करन तो की करन, लोग चंगे बंदे जिता के विधानसभा भेज देंगे, तो अपने अपना ही हिसाब किताब देख के पार्टियां नूं बदल लिया जाता, आ खड़े नौजवान वीर की हाल है? वधिया वीरे, आजा अगे नूं आजा, डरी तो क्यों जाने, दसो वधिया, की नाम है? अशोक वीरे, हैं अशोक, इत्थे लेबर दा काम करदे? पल्लेदारी च करदे, वधिया चल रहा काम? बहुत वधिया चल रही, चंगी लेबर मिली जांदी है? चंगा वधिया, लेबर दे विच वाधा होया कदे कि नहीं? कदे वाधा भी है कदे घाटा भी है जी, नहीं मतलब दिहाड़ी दी गल कर रहे हैं, जिवें दिहाड़ी 300 जां 350 ही है, कदे इहदे विच भी वाधा होया, किसी ने कहा हो गया कि महंगाई होगी, असी तो अज 400 देवे 450, महंगाई तो हम भरा वही तुरी जाती है, किनू कही हूँ क्यों भी महंगाई तो वही तुरी जाए, सूनू ही पता ही है, हूँ पर वोटा की सोच के पाँना भरावा तो टाइम तो दसा हूँ की पता हूँ किधर से किधर होना पे
ਆਜਾ ਭਾਈ ਆਜਾ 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 ਯਾਰ ਗੱਲ ਤਾਂ ਕਰ ਲੈ ਹੁਣ ਆਜਾ ਯਾਰ ਕੁਝ ਕਹਿ ਰਹੇ ਜੀ ਦੱਸ ਮੈਂ ਤਾਂ ਗੱਲ ਇਹੀ ਕਹਿੰਦਾ ਵੀ ਜਿਹੜਾ ਕੰਮ ਕਰੂਗਾ ਜੀ ਉਹੀ ਵੋਟਾਂ ਪਵਾਊਗਾ ਤੇ ਆ ਹੁਣ ਹੀ ਆਂਦੇ ਨੇ ਜਿਹੜੇ 10 15 ਦਿਨ ਹੁੰਦੇ ਨੇ ਕਿ ਜਿਹੜਾ ਕੰਮ ਕਹੋਗੇ ਨਾ ਉਹ ਕੰਮ ਕਰਨ ਉੱਤੇ ਰਾਜੀ ਰਹਿਣਗੇ ਵੀ ਕਰ ਦਿਆਂਗੇ ਅਸੀਂ ਹਾਂ ਵੀ ਅਸੀਂ ਕਰ ਦਾਂਗੇ ਅਸੀਂ ਆਏ ਆ ਤੁਹਾਡੇ ਨਾਲ ਆ ਤੁਸੀਂ ਮੂੰਹੋਂ ਕੱਢੋ ਅਸੀਂ ਕਰ ਦਿਆਂਗੇ ਤੇ ਬਾਅਦ ਚ ਸਾਲਾ ਕੋਈ ਆਪਣੇ ਸ਼ਿਆਣ ਦਾ ਵੀ ਨਹੀਂਗਾ ਜਾਣਦੇ ਵੀ ਤੂੰ ਆਪਣੇ ਕੋਈ ਚੀਜ਼ ਹੈ ਵੀ ਸੀ ਗੱਲ ਵੀ ਨਹੀਂ ਕਰਦੇ ਮੁੜ ਕੇ ਇਹ ਨਿਜ਼ਾਮ ਤਾਂ ਬਾਈ ਲੋਕਾਂ ਨਹੀਂ ਬਦਲਣਾ ਨਾ ਲੋਕ ਅੱਗੋਂ ਸਵਾਲ ਕਰਨ ਲੋਕ ਅੱਗੋਂ ਖੜੇ ਹੋਣ ਕਿ ਤੁਸੀਂ ਅੱਜ ਤਾਂ ਆਏ ਹੋ ਕੱਲ ਨੂੰ ਵੀ ਆਉਂਗੇ ਕਿ ਨਹੀਂ ਆਉਂਗੇ ਦੱਸੋ ਸਾਨੂੰ ਕੀ ਕਹਿੰਦੇ ਹੋ ਜਦੋਂ ਅਸੀਂ ਸਵਾਲ ਹੀ ਨਹੀਂ ਕਰਦੇ ਲੀਡਰ ਨੂੰ ਫਿਰ ਲੀਡਰ ਨੂੰ ਪਤਾ ਕੀ ਲੱਗੂਗਾ ਸਾਡੇ ਮਨ 'ਚ ਕੀ ਹੈ ਲੀਡਰ ਕੋਲ ਜਾਣ ਨਹੀਂ ਦਿੰਦਾ ਲੀਡਰ ਨੂੰ ਕਹਿਣਾ ਪਊਗਾ ਨਾ ਲੀਡਰ ਕੋਲ ਦੂਰੀ ਹੋ ਮੂਰੇ ਹੁੰਦੇ ਆ ਜਿਹੜੇ ਸਾਰੇ ਪਿੱਛੇ ਖੜ ਜਾਂਦੇ ਆ ਉਹਦੇ ਕੋਲੇ ਜਾਂਦੇ ਆ ਉੱਥੇ ਬਸ ਇੱਥੇ ਖੜ ਜਾ ਇੱਥੇ ਆਊਗਾ ਬਸ ਗੱਲ ਕਰਨ ਕੋਈ ਨਹੀਂ ਕਰਨਾ ਆ ਕੱਲ ਪਰਸੋ ਗੇੜਾ ਦਿੱਤਾ ਸੀ ਅਸੀਂ ਆਖਿਆ ਕੋਈ ਗੱਲ ਕਰਾਂਗੇ ਕੱਲ ਉੱਥੇ ਦਾ ਉੱਥੇ ਜਿਹਾ ਉਹ ਕਰਿਆ ਉੱਥੇ ਵੀ ਨਹੀਂ ਗੱਲ ਕਰ ਕਿਸੇ ਨੂੰ ਗੱਲ ਨਹੀਂ ਕਰਨ ਦਿੱਤੀ ਉਦੋਂ ਬਾਅਦ ਇਹਦੇ ਨਾਲ ਕਿੰਨੀ ਭੜੀ ਲੜਾਈ ਹੋਈ ਉੱਥੇ ਜੀ ਜਗਮੀਤ ਬਾਹਰਲਾ ਉਮੀਦਵਾਰ ਮੋੜ ਮੰਡੀ ਨੇ ਸਾਡੀ ਨੇ ਧੋਖਾ ਕੀਤਾ ਸੇਖੋ ਸਾਹਿਬ ਨਾਲ ਅੱਗੇ ਨੂੰ ਜਾਓ ਸੇਖੋ ਸਾਹਿਬ ਆਪਣੇ ਫਿਰੋਜ਼ਪੁਰ ਵਾਲੇ ਉਹਨਾਂ ਨਾਲ ਧੋਖਾ ਕੀਤਾ ਮੋੜ ਮੰਡੀ ਵਾਲਿਆਂ ਨੇ ਉਹਨਾਂ ਨੇ ਇੰਨਾ ਵਧੀਆ ਕੰਮ ਕਰਾਇਆ ਅਤੇ ਮੋੜ ਮੰਡੀ ਵਾਲਿਆਂ ਨੇ ਉਹਨਾਂ ਨਾਲ ਧੋਖਾ ਕੀਤਾ ਉਹਨਾਂ ਨੂੰ ਹਰਾਤਾ ਜਿਹੜੇ ਬੰਦੇ ਨੂੰ ਜਾਣ ਦੇਣੀ ਸੀ ਉਹਨੂੰ ਜਿਤਾਤਾ ਚੱਕ ਕੇ ਇਹ ਮੋੜ ਮੰਡੀ ਵਾਲਿਆਂ ਦੀ ਗਲਤੀ ਹੈ ਜੀ ਨਹੀਂ ਜੀ ਨਹੀਂ ਇਸ ਤਾਂ ਹੁਣ ਅਕਾਲੀ ਨੂੰ ਵੋਟ ਪਾਉਣੀ ਹੈ ਜੀ ਆਪਣੇ ਉਹੀ ਕੰਮ ਕਰਦੇ ਨੇਗੇ ਪੱਕਾ ਕਾਂਗਰਸੀ ਹੈ ਜੀ ਇਹਨੂੰ ਪੁੱਛ ਲਓ ਕਾਂਗਰਸ ਵਾਲੇ ਕੀ ਕਹਿੰਦਾ ਹੈ ਭਾਈ ਕਹਿੰਦਾ ਪੱਕਾ ਕਾਂਗਰਸੀ ਹੈ ਹਾਂ ਕਾਂਗਰਸੀ ਹੈਗੇ ਜੀ ਅੱਛਾ ਪਰ ਲੋਕ ਬਦਲ ਕੇ ਆਉਂਦੇ ਆ ਹਾਂ ਤਾਂ ਹੀ ਡਰਦੇ ਬੋਲਦੇ ਆ ਲਾਗੂ ਬਦਲ ਹੀ ਜਾਂਦੇ ਆ ਆਹ ਬੜੀ ਕਮਾਲ ਦੀ ਗੱਲ ਹੁੰਦੀ ਆ ਕਹਿੰਦੇ ਜੀ ਹੈ ਤਾਂ ਪੱਕੇ ਕਾਂਗਰਸੀ ਆ ਪਰ ਲੋਕ ਬਦਲ ਚਾਹੁੰਦੇ ਨੇ ਫਿਰ ਤੁਸੀਂ ਪੱਕੇ ਕਾਂਗਰਸੀ ਕਿਉਂ ਹੋ ਹੈ ਪੱਕੇ ਕਾਂਗਰਸੀ ਕਿਉਂ ਹੋ ਤੁਸੀਂ ਪਰ ਪਾਰਟੀ ਦੇ ਨਾਲ ਖੜੇ ਆ ਅਸੀਂ ਪਰ ਐਸੇ ਮੰਡੀ ਦੇ ਨਾਲ ਜਿਹੜਾ ਹੁਣ ਐਸੇ ਚੋਣ ਲੜਦੇ ਉਹ ਬੰਦਾ ਸਾਡੇ ਪਸੰਦ ਨਹੀਂ ਤੁਸੀਂ ਕੀ ਕਹਿਣਾ ਚਾਹੋਗੇ ਕਾਫੀ ਟਾਈਮ ਦੇ ਮੇਰੇ ਨਾਲ ਹੀ ਖੜੇ ਹੋ ਤੁਸੀਂ ਮੌੜ ਦੇ ਬਾਰੇ ਕੀ ਸੋਚਦੇ ਹੋ ਕਿਹੜੀਆਂ ਸਮੱਸਿਆਵਾਂ ਦੱਸੋ ਮੌੜ ਦੀਆਂ ਸਮੱਸਿਆਵਾਂ ਕੀ ਨੇ ਆਹ ਤਾਂ ਮੈਂ ਦੇਖ ਲਈ ਆਹ ਤਾਂ ਲੋਕਾਂ ਨੇ ਵੀ ਦੇਖ ਲਈ ਮੇਰੇ ਗੱਲ ਸੁਣੋ ਮੌੜ ਦੀਆਂ ਨਾ ਤਾਂ ਮੌੜ ਦੇ ਵਿੱਚ ਕੋਈ ਚੰਗਾ ਹਸਪੀਟਲ ਹੈ ਨਾ ਕੋਈ ਸਿੱਖਿਆ ਪ੍ਰਬੰਧ ਹੈ ਨਾ ਕੋਈ ਚੰਗੀ ਲਾਇਬ੍ਰੇਰੀ ਹੈ ਜਿੱਥੇ ਕੋਈ ਬੱਚੇ ਮਤਲਬ ਪੜ੍ਹ ਲਿਖ ਸਕਣ ਨਾ ਕੋਈ ਇੱਥੇ ਨਾਲੀਆਂ ਦਾ ਸੜਕਾਂ ਦਾ ਕੋਈ ਵਿਕਾਸ ਨਹੀਂ ਹੁੰਦਾ ਜੀ ਸੜਕ ਤੋਂ ਥੱਲੇ ਨੂੰ ਹੋ ਜੀ ਇੱਧਰ ਨੂੰ ਆ ਜਾਓ ਇੱਧਰ ਨੂੰ ਆ ਜਾਓ ਕਿਉਂਕਿ ਕਿਉਂਕਿ ਨਾ ਇੱਥੇ ਆਹ ਸੜਕ ਬੜੀ ਬੜੀ ਤੰਗ ਸੜਕ ਹੈ ਔਰ ਇੱਥੋਂ ਲੱਗਦਾ ਹਾਂ ਜਾਣੀ ਇੱਕੋ ਹੀ ਰਾਹ ਆ ਜਾਓ ਵੀ ਅੱਗੇ ਆ ਜਾਓ ਹਾਂਜੀ ਹਾਂਜੀ ਤਾਂ ਕੋਈ ਵੀ ਮਤਲਬ ਵੀ ਸੜਕਾਂ ਦਾ ਜਿਹੜਾ ਨਾਲੀਆਂ ਦਾ 70 ਸਾਲ ਤੋਂ ਸਾਡੀਆਂ ਦਾ ਵਿਕਾਸ ਹੋ ਰਿਹਾ ਹੈ ਇਹ ਘਟੀਆ ਸਿਮੈਂਟ ਲੱਗਦਾ ਘਟੀਆ ਬਰੀਤੀ ਲੱਗਦੀ ਹੈ 2 ਸਾਲ ਬਾਅਦ ਟੁੱਟ ਜਾਂਦੀਆਂ ਨੇ ਉਸੇ ਨੂੰ ਲੋਕ ਦੁਬਾਰੇ ਕਹਿੰਦੇ ਨੇ ਸਾਡੇ ਬੱਚੇ ਮਤਲਬ ਵੀ ਨੌਜਵਾਨ ਪੜ੍ਹ ਲਿਖ ਕੇ ਡਿਗਰੀਆਂ ਡਿਪਲੋਮੇ ਕਰਕੇ ਬੇਜ਼ੁਰਗਾਰ ਫਿਰਦੇ ਨੇ ਕੋਈ ਸਰਕਾਰ ਦੀ ਕੋਈ ਪਾਲਿਸੀ ਨਹੀਂ ਹੈਗੀ ਉਹਨਾਂ ਨੂੰ ਨੌਕਰੀ ਦੇਣ ਵਾਸਤੇ ਆਪੇ ਅੱਜ ਜਿਹੜਾ ਪੰਜਾਬ ਦਾ ਯੂਥ ਹੈ ਉਹ ਇਹ ਕਹਿੰਦਾ ਵੀ ਸਾਨੂੰ ਨੌਕਰੀ ਦਿਓ ਅਸੀਂ ਆਪੇ ਕਮਾ ਕੇ ਖਾ ਲਾਂਗੇ ਸਾਨੂੰ ਕੋਈ ਮੁਫਤ ਦੇ ਵਿੱਚ ਕੋਈ ਚੀਜ਼ ਨਹੀਂ ਚਾਹੀਦੀ ਤਾਂ ਕੇਜਰੀਵਾਲ ਨੂੰ ਵੀ ਇਹੀ ਬੇਨਤੀ ਆਮ ਆਦਮੀ ਪਾਰਟੀ ਨੂੰ ਵੀ ਉਹ ਗਰੰਟੀਆਂ ਦੇ ਗਰੰਟੀਆਂ ਦੇਈ ਜਾਂਦਾ ਉਹ ਇਹ ਵੀ ਗਰੰਟੀ ਦੇਵੇ ਜਿਹੜੇ MLA ਸਾਡੇ ਖੜੇ ਕੀਤੇ ਨੇ 117 ਵੀ ਉਹ ਆਮ ਆਦਮੀ ਪਾਰਟੀ 'ਚ ਹੀ ਰਹਿਣਗੇ ਹੋਰ ਪਾਰਟੀ 'ਚ ਨਹੀਂ ਜਾਣਗੇ ਹਾਂਜੀ ਆਹ ਸਵਾਲ ਇਹਨਾਂ ਨੇ ਬੜਾ ਵਾਜਬ ਚੱਕਿਆ ਔਰ ਹੋਣਾ ਵੀ ਚਾਹੀਦਾ ਹਾਂਜੀ ਸਤਿ ਸ਼੍ਰੀ ਅਕਾਲ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਇੱਥੇ ਕੰਮ ਕਰਦੇ ਹੋ ਤੁਸੀਂ ਵੀ ਹਾਂ ਇੱਥੇ ਕੰਮ ਕਰਦੇ ਹਾਂ ਜੀ ਅੱਛਾ ਚਲੋ ਦੱਸੋ ਮੌੜ ਦੇ ਬਾਰੇ ਮੌੜ ਨੂੰ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ ਜਾਂ ਮੌੜ ਨੂੰ ਕਿਸ ਤਰ੍ਹਾਂ ਦੀ ਤਰੱਕੀ ਚਾਹੀਦੀ ਮੌੜ ਨੂੰ ਜੀ ਮੇਰੇ ਵੀ ਬੱਚਿਆਂ ਕੁੜੀਆਂ ਪੜ੍ਹੀਆਂ ਲਿਖੀਆਂ ਨੇਗੀਆਂ ਇੱਕ ਵੱਡੀ ਕੁੜੀ ਨੇ BA ਫਾਈਨਲ ਕੀਤੀ ਹੈ ਛੋਟੀ ਕੁੜੀ ਮੇਰੀ ਜਿੰਦਲਾ ਹਸਪਤਾਲ 'ਚ ਲੱਗੀ ਹੈ ਮੁੰਡਾ ਮੇਰਾ ਮੰਨ ਲਓ ਵੀ ਨੌਕਰੀ ਉਹ ਤਾਂ ਨਹੀਂ ਲੈਣ ਯੋਗ ਹੈਗਾ ਹਟ ਗਿਆ ਵੀ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੋ ਕੇਂਦਰੀਵਾਲ ਭਗਵੰਤ ਮਾਨ ਦੇ ਵਿਚਾਰ ਹੈ ਸਾਨੂੰ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਠੀਕ ਲੱਗਦੀ ਹੈ ਅਤੇ ਬਾਕੀ ਦੋਵੇਂ ਪਾਰਟੀਆਂ ਤਾਂ ਅਸੀਂ ਦੇਖੀ ਜਾਂਦੇ ਹਾਂ ਕਦੋਂ ਦੇ ਵੀ ਕਦੋਂ ਸਾਡੇ ਬੱਚੇ ਮੇਰੀ ਕੁੜੀ ਸਿਲੈਕਟ ਹੁੰਦੀ ਵੀ ਰਿਜੈਕਟ ਕਰਤੀ ਸੀਗੀ ਪੰਜਾਬ ਪੁਲਿਸ 'ਚ ਵੱਡੀ ਕੁੜੀ ਨੇ ਜਿਹਦੇ ਫੀ BA ਫਾਈਨਲ ਕੀਤੀ ਹੈ ਅਸੀਂ ਇਹੋ ਜਿਹੀ ਅਮਨ ਸਰਕਾਰ ਚਾਹੁੰਦੇ ਹਾਂ ਵੀ ਜਿਹੜੇ
ਜਾਨੀ ਕਿ ਸਾਨੂੰ ਸਾਡੇ ਬੱਚਿਆਂ ਨੂੰ ਹੋਰਾਂ ਦੇ ਵੀ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੀ। ਆਮ ਆਦਮੀ ਪਾਰਟੀ ਤੋਂ ਉਮੀਦ ਕਰਦੇ ਹੋ ਨੌਕਰੀਆਂ ਦੇਣਗੇ ਉਹ ਬੱਚਿਆਂ ਨੂੰ ਰੁਜ਼ਗਾਰ ਦੇਣਗੇ? ਹਾਂ ਕਹਿੰਦੇ ਤਾਂ ਹੈਗੇ ਆ ਜੀ, ਉਹਨਾਂ ਦੇ ਸਿਰ 'ਤੇ ਦਿੱਲੀ ਵਾਲਾ ਵੀ ਬਹੁਤ 50% ਲੋਕਾਂ ਨੂੰ ਫਾਇਦਾ ਹੋਇਆ ਜੀ। ਜੇ ਕੇਜਰੀਵਾਲ ਨਾ ਹੁੰਦਾ ਸਾਡੇ ਪਿੰਡ ਦਾ ਇੱਕ ਮਹੰਤਰ ਰਹਿ ਕੇ ਆਇਆ ਉੱਥੇ ਸੀਸਗੰਜ ਗੁਰਦੁਆਰੇ 'ਚ, ਉਹ ਕਹਿੰਦਾ ਜੇ ਕੇਜਰੀਵਾਲ ਨਾ ਹੁੰਦਾ ਤਾਂ ਸਾਨੂੰ ਇੱਥੇ ਰਹਿਣ ਵੀ ਨਹੀਂ ਦੇਣਾ ਸੀ ਉਹਨਾਂ ਨੇ। ਇਹ ਸਰਕਾਰਾਂ ਹੀ ਇਹੋ ਜਿਹੀਆਂ ਨੇ, ਦੋਵੇਂ ਮਿਲੀਆਂ ਜੁਲੀਆਂ ਸਰਕਾਰਾਂ ਜੀ, ਇਹਨਾਂ ਤੋਂ ਆਸ ਸਾਨੂੰ ਘੱਟ ਹੈ ਜੀ। ਆਮ ਆਦਮੀ ਪਾਰਟੀ ਨੂੰ ਅਸੀਂ ਕਹਿੰਦੇ ਵੀ ਆਮ ਆਦਮੀ ਜੇ ਆ ਜੇ ਤਾਂ ਚੰਗੀ ਗੱਲ ਹੈ ਜੀ। ਠੀਕ ਹੈ, ਕਹਿੰਦੇ ਆਮ ਆਦਮੀ ਪਾਰਟੀ ਅੱਜ ਦਾ ਠੀਕ ਆ ਜਾ ਬਾਈ, ਤੂੰ ਆ ਜਾ ਯਾਰ, ਆ ਜਾ ਵੀਰੇ, ਆ ਜਾ, ਕਿਉਂ ਡਰੀ ਜਾਂਦਾ? ਕੀ ਨਾਮ ਆ ਭਰਾ ਦਾ? ਬਲਕਰਨ ਜੀ। ਬਲਕਰਨ, ਬਲਕਰਨ ਸਿੰਘ ਐਤਕੀ ਵੋਟ ਪਾਉਣੀ ਹੈ ਨਾ? ਹਾਂ ਜੀ ਪਾਵਾਂਗੇ। ਕੀ ਸੋਚ ਕੇ ਪਾਉਣੀ ਆ? ਬੱਚੇ ਕਿੰਨੇ ਆ? ਦੋ ਆ ਜੀ। ਦੋ ਬੱਚੇ ਆ, ਪੜ੍ਹਦੇ ਹੋਣਗੇ ਸਕੂਲ 'ਚ? ਹਾਂ ਪੜ੍ਹਦੇ ਜੀ। ਫਿਰ ਉਹਨਾਂ ਬਾਰੇ ਸੋਚ ਕੇ ਪਾਉਣੀ ਆ ਵੋਟ? ਹਾਂ ਉਹਨਾਂ ਬਾਰੇ ਸੋਚ ਕੇ ਪਾਉਣੀ ਆ। ਲੋਕ ਕਹਿੰਦੇ ਨੇ ਕਿ ਜਿਹੜੇ ਜਾਣੀ ਮਜ਼ਦੂਰ ਵਰਗ ਹੈ, ਖਾਸ ਕਰਕੇ ਦਿਹਾੜੀਦਾਰ ਵਰਗ ਹੈ, ਜਦੋਂ ਲੋਕ ਬੜੇ ਬੜੇ ਘਰਾਣਿਆਂ ਦੇ ਲੋਕ ਜਾਂ ਚਿੱਟੇ ਕੁੜਤੇ ਪਜਾਮੇ ਵਾਲੇ ਆ ਜਾਂਦੇ ਨਾ ਵੀ ਲੈ ਲਓ ਸਾਡੇ ਤੋਂ ਇੰਨੇ ਕੁ ਪੈਸੇ ਜਾਂ ਤੁਹਾਨੂੰ ਦਾਰੂ ਦੀ ਬੋਤਲ ਦਿੰਦੇ ਆ, ਵੀ ਉਦੋਂ ਇਹ ਵਿਕ ਜਾਂਦੇ ਆ, ਐਂ ਤਾਂ ਨਹੀਂ ਮਾਹੌਲ ਹੋਊ ਮੋੜ? ਨਹੀਂ ਐਸੇ ਨਹੀਂ। ਬੱਚਿਆਂ ਬਾਰੇ ਸੋਚ ਕੇ ਪਾਉਣੀ ਆ? ਹਾਂ ਜੀ। ਬਹੁਤ ਵਧੀਆ ਗੱਲ ਆ। ਅੱਛਾ ਕੀ ਚਾਹੁੰਦੇ ਹੋ ਫਿਰ, ਕੀ ਹੋਵੇ ਮੋੜ ਦੇ ਵਿੱਚ ਐਸਾ? ਤੁਹਾਡਾ ਰੁਜ਼ਗਾਰ ਪਹਿਲਾਂ ਦੱਸੋ ਕਿਵੇਂ ਚੱਲ ਰਿਹਾ? ਰੁਜ਼ਗਾਰ ਤਾਂ ਜੀ ਥਾਪੀ ਸੀਗਾ ਇਦੋਂ ਪਹਿਲਾਂ, ਤਾਂ ਹੁਣ ਚੱਲਿਆ ਮਾੜਾ ਮੋਟਾ ਕੰਮ। ਲੋਕਡਾਊਨ 'ਚ ਕੋਈ ਕਿਸੇ ਨੇ ਲਈ ਸਾਰ ਆ ਕੇ? ਕਿਸੇ ਨੇ ਕੁਛ ਨਹੀਂ ਪੁੱਛਿਆ, ਕਿਸੇ ਨੇ ਵੀ ਨਾ। ਕਿਵੇਂ ਗੁਜ਼ਾਰਾ ਹੋਇਆ? ਗੁਜ਼ਾਰਾ ਬਸ ਆਹੀ ਮਿਹਨਤ ਮਜ਼ਦੂਰੀ ਕਰ ਲੈਂਦੇ ਸੀ, ਮਾੜੀ ਮੋਟੀ ਟਾਈਮ ਪਾਸ ਹੋਈ ਜਾਂਦਾ। ਜਦੋਂ ਕੰਮ ਬੰਦ ਸੀ? ਹਾਂ ਚੱਲੀ ਜਾਂਦਾ ਸੀ ਮਾੜਾ ਮੋਟਾ। ਹਾਂ ਠੀਕ ਹੈ। ਹਾਂਜੀ ਕੀ ਨਾਮ ਹੈ ਜੀ? ਸਾਹਿਬ ਜੀ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਤਾਂ ਅਸੀਂ ਨਾ ਮੋੜ ਦੇ ਮੋੜ ਹਲਕੇ ਬਾਰੇ ਗੱਲ ਕਰ ਰਹੇ ਹਾਂ, ਖਾਸ ਕਰਕੇ ਤੁਹਾਡੀ ਮੰਡੀ ਦੇ ਵਿੱਚ ਤਾਂ ਆਏ ਹਾਂ ਕਿ ਇੱਕ ਤਾਂ ਮੰਡੀ ਬੜੀ ਮਤਲਬ ਜਗ੍ਹਾ ਬਹੁਤ ਘੱਟ ਹੈ ਇੱਥੇ, ਔਰ ਮੋੜ ਦੇ ਵਿੱਚ ਅਕਸਰ ਇਹ ਕਿਹਾ ਜਾਂਦਾ ਹੈ ਕਿ ਉਮੀਦਵਾਰ ਬਾਹਰੋਂ ਹੀ ਆਉਂਦੇ ਨੇ, ਇੱਥੋਂ ਘੱਟ ਲੀਡਰ ਘੱਟ ਪੈਦਾ ਹੁੰਦੇ ਨੇ, ਇਹਦੀ ਵਜ੍ਹਾ ਕੀ ਮੰਨਦੇ ਹੋ ਜਾਂ ਬਾਹਰਲੇ ਉਮੀਦਵਾਰਾਂ ਨੇ ਕੁਛ ਹੁਣ ਤੱਕ ਸਵਾਰਿਆ ਮੋੜ ਦਾ? ਜੀ ਕੋਈ ਏਡਾ ਖਾਸ ਨਹੀਂ ਸਵਾਰਿਆ। ਕੀ ਹੋਣਾ, ਕੀ ਚਾਹੀਦਾ ਸੀ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ ਮੋੜ? ਮੋੜ ਵਧੀਆ ਸਾਫ਼ ਸੁਥਰਾ ਹੋਣਾ ਚਾਹੀਦਾ ਸੀਗਾ, ਸੜਕਾਂ ਸਾਰੀਆਂ ਟੁੱਟੀਆਂ ਪਈਆਂ ਅਤੇ ਸੜਕਾਂ ਦਾ ਹੁਣ ਆਹ ਦੇ ਲਾਭ ਹੁਣ ਲੋਕ ਟਾਈਆਂ ਵਾਲੀਆਂ ਵਾਲੀਆਂ ਚੜੀਆਂ, ਇਹਨਾਂ ਨੇ ਨੰਗਣ ਯੋਗਰਾ ਨੰਗਾ ਕਰਿਆ ਸੀ, ਪਹਿਲਾਂ ਹੀ ਨਹੀਂ ਸੀ ਨੰਗਾ ਜਮੀ, ਹੁਣ ਆਹ ਟਾਟਾ ਚਿਣ ਕੇ ਨੰਗਾ ਕਰਿਆ ਮਾੜਾ ਮੋਟਾ। ਪੰਜ ਛੇ ਬੰਦਿਆਂ ਨੂੰ ਬੜਾ ਰੀਪ੍ਰਜੈਂਟ ਕੀਤਾ ਜਾਂਦਾ ਹੈ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੇ ਚਿਹਰੇ 'ਤੇ ਭਗਵੰਤ ਮਾਨ ਹੈ, ਨਵਜੋਤ ਸਿੱਧੂ ਹੈ, ਚਰਨਜੀਤ ਚੰਨੀ ਹੈ, ਸੁਨੀਲ ਜਾਖੜ ਹੈ, ਔਰ ਇਸੇ ਤਰ੍ਹਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਹੈ। ਕਿਹੜਾ ਬੰਦਾ ਤੁਹਾਨੂੰ ਲੱਗਦਾ ਜਿਹੜਾ ਜਿਹੜਾ ਪੰਜਾਬ ਦਾ ਹੋਵੇ ਪੰਜਾਬ ਨੂੰ ਸਵਾਰ ਦੇਵੇ? ਭਗਵੰਤ ਮਾਨ ਜੀ। ਭਗਵੰਤ ਮਾਨ ਠੀਕ ਲੱਗਦਾ? ਹਾਂਜੀ। ਬਾਕੀ ਪਾਰਟੀਆਂ ਕਹਿੰਦੀਆਂ ਚੁਟਕਲੇ ਸੁਣਾ ਕੇ ਮੁੜ ਜਾਂਦਾ? ਨਹੀਂ ਜੀ, ਚੁਟਕਲੇ ਨਹੀਂ, ਸੱਚੀਆਂ ਗੱਲਾਂ। ਇਹ ਕਿਹੜਾ ਹੈ ਪਹਿਲਾਂ ਇਹਨਾਂ ਨੇ ਕਿਹੜਾ ਕੁੱਕਰ ਹੈ ਲੋਕਾਂ ਦੀ ਛੱਤਰੀ ਮਾਰਦੇ ਆ? ਲੋਕਾਂ ਨੂੰ ਹੁਣ ਤੱਕ ਇਹਨੂੰ ਪਾਈ ਗਏ ਕਾਲੀਆਂ ਕਾਂਗਰਸ ਬੂਟਾ ਪਾਈ ਗਏ, 5 ਸਾਲ ਨੂੰ ਪਤਾ ਕੀ ਹੁੰਦਾ, ਇੱਕ ਵਾਰ ਦੇਖ ਲਾ ਪਰਤਿਆ ਕੇ ਜਿੱਥੇ ਖਾਏ 5 ਸਾਲ ਉਹ ਖਾ ਲੈਣਗੇ, ਬਾਕੀਆਂ ਤੋਂ ਖਾਧੇ 5 ਸਾਲ ਇਹਨਾਂ ਤੋਂ ਖਾ ਲੈਣਗੇ। ਮਹਾਰਾਜ ਦੀ ਬੇਅਦਬੀਆਂ ਹੋਈ ਜਾਂਦੀਆਂ, ਥਾਂ ਥਾਂ ਧਰਮ ਸਥਾਨਾਂ ਦੀਆਂ ਬੇਅਦਬੀਆਂ ਹੋਈ ਜਾਂਦੀਆਂ ਤੇ ਬੇਅਦਬੀਆਂ ਤਾਂ ਰੁਕਦੀਆਂ ਨੀ ਜੀ, ਬਦਲ ਕੇ ਦੇਖਾਂਗੇ, ਜੇ ਰੁਕ ਜਾਣ ਬੇਅਦਬੀਆਂ ਚੰਗੀ ਗੱਲ ਹੈ, ਮੰਦਰ ਸਭ ਇੱਕੋ ਗੱਲ ਹੀ ਹੈ ਜੀ, ਗੁਰਦੁਆਰੇ ਹੋਏ ਸਭ ਕੁਛ। ਕੀ ਨਾਮ ਹੈ ਸਰ ਤੁਹਾਡਾ? ਰਾਜੇਸ਼ ਕੁਮਾਰ ਜੀ। ਰਾਜੇਸ਼ ਜੀ, ਅੱਛਾ ਤੁਸੀਂ ਪ੍ਰਧਾਨ ਹੋ? ਨਹੀਂ ਕੋਈ ਪ੍ਰਧਾਨ ਨੀ ਮੈਂ ਦਿੱਤੀ ਹੋਈ ਹੈ, ਪਰ ਉੱਥੇ ਜਗ੍ਹਾ ਤੰਗ ਹੈ ਅਤੇ ਹਲੇ ਯਾਨੀ ਕਿ ਉਹਦੇ ਵਿੱਚ ਹਰ ਇੱਕ ਪਾਰਟੀ ਜੋ ਵੀ ਸਰਕਾਰ ਆਈ ਹੈ ਆਨਾਕਾਨੀ ਕੀਤੀ ਹੈ, ਉੱਥੇ ਡਿਵੈਲਪਮੈਂਟ ਸ਼ੁਰੂ ਹੋ ਗਈ, ਸੀਵਰੇਜ ਵੀ ਪੈ ਗਿਆ, ਲਾਈਟਾਂ ਵੀ ਹੋ ਗਈਆਂ, ਦੁਕਾਨਾਂ ਵੀ ਅਲਾਟਮੈਂਟ ਹੋ ਗਈਆਂ। ਅੱਛਾ ਆਹੀ ਮੰਡੀ ਸ਼ਿਫਟ ਕਰਨ ਵਾਸਤੇ ਜਗ੍ਹਾ ਦਿੱਤੀ ਹੈ? ਹਾਂਜੀ, ਇੱਥੋਂ ਆ ਜਿੰਨਾ ਤੁਹਾਡੇ ਕੋਲ ਇੱਥੇ ਆ ਇਹਨੂੰ ਸ਼ਿਫਟ ਕਰ ਦਿਓ ਵੀ ਉੱਥੇ ਵਿਕੇ ਸਾਰੀ। ਹਾਂ ਸਾਡੇ ਹੁਣ ਉੱਥੇ ਪੈਡੀ ਅਤੇ ਕਣਕ ਵਿਕਦੀ ਹੈ, ਕੋਟਨ ਇੱਥੇ ਵਿਕਦੀ ਹੈ। ਅਸੀਂ ਚਾਹੁੰਦੇ ਵੀ ਉੱਥੇ ਵਧੀਆ ਖੁੱਲ੍ਹੀ ਮੰਡੀ, ਜੇ ਵਿੱਚ ਸਬਜ਼ੀ ਮੰਡੀ ਫਸਾ ਰੱਖੀ ਹੈ, ਵਿੱਚ TMT ਫਸਾ ਰੱਖੀ ਹੈ,
पिछे जगह होर बने मिले फिर वधिया 10 किलो होर मिल जाए। फिर कमी कितने रह गई, चली क्यों नहीं मंडी? मंडी चली तो इस तरह नहीं ना जी, गल है भी जिम्मे असी मैं भी आड़ती हाँ, अभी दुकाना ले लिया गोरमेंट तो सातों जो अलाटमेंट से ओपन बोली जो हो गया साढ़े जहाँ से अलाटमेंट होगी अब सातों इंट्रस्ट मंग रहे ने इंट्रस्ट क्या सू इंट्रस्ट दो जी तुम कहते भी घट पैसे भरे है जो सू पोजैशन सर्टिफिकेट देता उन्होंने फिर की कमी पेशी रहेगी फिर उस तो बाद सू धक्के पैसा भाल दिता नहीं वो केस चली जाता है इंट्रस्ट नहीं दे रहे तो वो दुकाना च नहीं जा रहे इस करके सारा काम छप गए रजिस्ट्री नहीं हो रही दुकाना की। भाई जी बड़ा जोर ला रहे हैं कहते पार्टियां बारे पुछो, चलो दसो आज भी आज ना कैमरे से आज ना भी अगे चलो चलो दसो जी पार्टियां इतने तीन चार पार्टियां हर पंजाब दे विच काफ़ी एक्टिव ने मोड़ दे वास्ते किनू चंगा समझते हो भी साडा मसला हल सब सही लग रहा जी सानू साडे वास्ते ते मोड़ वास्ते 15 करोड़ की ग्रांट साडे पिछले महीने आ गई मोड़ च जिहड़ी कि हुण चली जांदा कम पिंडां च भी बस्तियां च भी सीवरेज का भी सारा कुछ चली जांदा लाइटां भी लगी जांदियां साडे मोड़ च क्योंकि साड़ी बदकिस्मत यह सी पिछली बार आम पार्टी का उदों MLA बनया उन्हें कांग्रेस ज्वाइन कर ली साढ़े काम जड़ नहीं लाई है उन्हें ना कि साढ़े मोड़े के विकास वास्ते सोचे असी हॉस्पिटल अपग्रेड कराना सी उहदे वास्ते अड़चन लगी SD स्कूल सी उहदे वास्ते अड़चन लगी आ टाइलां लगदियां सी टाइलां बचाओ रोकते हैं स्टेज लैंदी जिहड़ी सानूं 15 करोड़ रुपये की ग्रांट आई है वह लगन नहीं दे रहा अड़चन पा रहा हर काम च बंसल परिवार बारे दस नहीं तुसी कैमरे के पिछे खड़ के ना गल करो आ जाओ अगे आ जाओ। हाँ जी सत श्री अकाल जी। नहीं एक बार वो कहें पुछना है पिछों आवाज आई है तुसी मोड़ दे रहने वाले हो? नहीं बाहरों हाँ मैं तो नहीं मोड़ दे रहने वाले नहीं बाहर आओ देख लो तुहाडे अपने कह रहे ने हुण मैं आप नहीं आया। अच्छा मैं असा मोड़ बारे गल कर रहे हैं भी मोड़ दे विच तीन चार पार्टियां दे उम्मीदवार दिते गए 2 नौजवान भी ने ठीक है कि लगता कुछ कोई ऐसा कि मोड़ दे वास्ते कोई चंगा हो जूगा इन्हां नौजवानां दे विचों जां किसी भी पार्टी दे विच इन्हां जो सारे जो वधिया तो आम आदमी पार्टी वाले बंदा है। अच्छा हाँ सुखपाल सुखबीर माई सरखाना उसे वोट पाओ मैं तो उसे ही समर्थक हाँ। अच्छा तुसी समर्थक हो? हाँ चंगी गल है समर्थक होना कोई माड़ी गल थोड़ी है सारे ही किसी ना किसी पार्टी के समर्थक होंगे ने। अच्छा की फिर आम आदमी पार्टी का विजन लोगों भी समझा दो भी की करेगी आम आदमी पार्टी कोई लीडर है उन्होंने कहीं भी उन्होंने पा दो पहले दूजे तो 70 साल देख ले हूँ 5 साल पर आगे देख लें भी की करते हैं पता लग जू परखण वास्ते लेके हाँ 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 फिर परखे भी पता लगू एवं की पता इमदारे इमदारे कही जाता मैं करूँ बाह करू फिर पता लगू जो करया कमल ना बदली गए जी कमल साहब बदल गए हैं भी पार्टी तो बहुत चंगी है पर गल कर साड़ी सोच माड़ी है सोच माड़ी है साड़ी जे साड़ी सोच चंगी होवे तां साडे काम होणगे कुछ पता नहीं हुंदा लीडर टिक के रहणगे जां नहीं रहणगे तुवारी नहीं जी किसी की सब हल गए जी सौहा खा खा गए गुटके से हथ रख के कैप्टन साहब बदल गए तो उबर रोह कौड़ा जी जिन्होंने राज भी कर लिया 5 साल बैठे भी रहे जमा कोई नहीं बोलिया जी सची भरोसा जी उठ गया सारा हाँ जी सारा भरोसा उठ गया जी हम तो कल झाड़ू वाले तो बड़ा जहाँ भरोसा है जी ये की करेंगे ठीक है लोगों की रली मिली प्रतिक्रिया क्योंकि मौड़ की जमा शुरू च भी गल की कि मौड़ हॉट सीट के वजों देखा जा रहा क्योंकि संयुक्त समाज मोर्चे के वलों लखा सिधाणा जिहड़े लगातार समाज सेवा दे विच विचरदे रहे ने लगातार उन्होंने बहुत सारे ऐसे मामले जिन्हां दे विच उन्होंने हिस्सा लिया जाके सरकार नाल मत्था लाया तो दूजे पासे आम आदमी पार्टी है आम आदमी पार्टी भी यह दावा करती है कि पंजाब दे विच असी सिस्टम नूं चेंज कर देंगे भ्रिष्टाचार खत्म होगा पंजाब की डिवेलपमेंट होगी सब तो वड्डी गल कि हर तरह का माफिया बंद होगा और दोष लगते हैं कांग्रेस के अकाली दल से कि यह दो पार्टियां ने माफिया नूं जन्म दिता पर वह खत्म करनगे फैसला लोगों के हाथ च है लोगों ने फतवा किनू देना है यह समा दसेगा पर लोग फिलहाल लगातार यह गल कह रहे हैं कि सानू तो बदलाव चाहिए हुण पूरा पंजाब बदलाव लैके आउंदा जां कल्ले पंजाब दे मोड़ दे लोग बदलाव लैके आउंदे ने यह देखण वाला रहेगा अपने सहयोगी सुखी रंधावा दे नाल मैं रवि संघराहूर द अनम्यूट मोड़।